बिस्मिल्लाहिर्रहमानिर्रहीम। अस्सलाम वालेकुम नाज़रीन, कैसे आप लोग? ठीक है, खैरियत से हैं जी। मैं आपका अपना शहज़ादा गफ़ार बिट्टू, आप देख रहे हैं लाइव विद शहज़ादा गफ़ार चैनल यूट्यूब का। तो मेरे साथ तशरीफ़ फरमा है जनाब कोठवाड़ी फिल्मों के डायरेक्टर, ज़्यादातर डायरेक्टर राइटर कम और एक्टर माशाल्लाह शहज़ाद पप्पू साहब। अस्सलाम वालेकुम जी। अस्सलाम मिट्टू साहब, क्या हाल है जनाब? ठीक हो? ओ जनाब ठीक हो, खरीद सब खरीद जनाब। जनाब को लिफ्ट नहीं करा रहे हो? सर लिफ्ट नहीं लिखता जनाब, असाने खुश नसीबी है जी, आज तुसा को बैठे हुए हैं जनाब। नहीं जी, खुश नसीबी नहीं कड़ी गल, मैं तो खुद ही मदद किया, मैं काफ़ी अच्छे तक तुम लग रहा सा। बड़ा तुम कम किया माशाल्लाह, फील्ड किया पठवाड़ी जी जी, बड़ा कम किया, बड़ी फिल्मा बनाई ने पठवाड़ी फिल्मा बड़ी बनाई, बड़ी हाईलाइट इंग्लैंड भी तुम ऑफर आई ने, इंग्लैंड के प्रोड्यूसर भी अटेंड किए ने, उन्होंने फिल्मा बनाई ने, बड़ा मजा आया। मैं तो माशाल्लाह हर फिल्म ही होना सा जी जी, तो मैंने तैयार कर ला पता, लेकिन नाज़रीन नहीं पता थोड़ी फिल्म की लाइटिंग डायरेक्टर लोकेशन बड़ी अच्छी होनी सी, ये तुसी मेहनत करते सुबह कहता या के अरेंज हो जाना सी या किस तरह होना सी? मिठू साहब सब तो पहली गल है कि मैं तुसा ना बड़ा मशहूर हाँ, और लाइफ विद शहज़ादा गफ़ार चैनल यूट्यूब जरा माशाला, इस उपर माशा बड़े बड़े स्टार ना इंटरव्यू किए हैं, तो अज माड़ी भी खुश नसीबी है जी, मैं भी इतने हाजिर होया। जनाब सब तो पहली गल तो यह कि तुसा सवाल किया कि तुसा जो फिल्मा कीतियां इन्होंने तुसा मेहनत की या अरेंज हो जाता सी? गफ़ार साहब मेहनत की है बड़ी, यकीन करो कि सुबह छे छे बजे सत सत बजे उठ के जाके लोकेशन पर जाना, वर्क करना, दो दो दिन पहले जाके वर्किंग करनी, लोकेशन की वर्किंग करनी, स्क्रिप्ट वर्किंग करनी, कैमरा मैन अच्छा लेना, हर चीज़ पर जरा असं ध्यान देता है। और सब तो बड़ी गल है कि अगर मैं 200 फिल्म की है तो उसने 198 फिल्म अलहमदुल्ला तुसा हो, ठीक है? उस बड़े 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 स्टारा के अलहमदुल्ला, और भी माशाल्लाह ठाकर साहब अल्लाह पाक उन्हें जिंदगी देवे, उन्होंने भी माड़ा बड़ी फिल्म की जी। बस मैं तो नहीं पॉइंट की गल करना जी, मतलब कि हो सकता मैं 198 फिल्म ना आवं, फिल्म सोच फिल्म जवान अक्सर मैं होर भी कई डायरेक्टर कई प्रोड्यूसर भी कहने सुनना, लेकिन हकीकत बयान नहीं करते सर जी जी, हकीकत बयान करनी चाहिए। हकीकत यह है कि मतलब है कि देन अल्लाह दी है, बेशक देन मालिक दी है, मेरा इसे कोई कमाल नहीं, मतलब इस फिल्म में ना हुआ, फिल्म रिलीज नहीं सी होनी, उन्हें दी मजबूरी सी। यस सर, मैं ये नहीं कहने, देखो जी असी तो अपनी फिल्म में रखने हैं, मेरे ते सांझ जितना नहीं, ना ना ना, मैं तो सारे ही प्यार ना मिठू साहब, बाकी लोगों की भी गल कर रहे हैं, कई लोगों ने मैंने इस तरह बेवकूफ बना की कोशिश की है, देखो जी मैं थोड़े से कितनी है असल गल नहीं दस रहे हैं, मेरी फिल्म नहीं रिलीज होनी। यस सर, मैं संग यही आखना कि जड़िया फिल्मा असा कीतियां ना, और यकीन करो कि यह गल नहीं है कि तुसाने चैनल पर बह गया, मैं तुसाने मूँह से तुसाने तरीफा पे करा, नो डाउट मैं जड़ी गल सच्ची है जनरल गल करांगा, लोगों की भी पता है अलहमदुल्ला लोग जानते हैं, और लोगों ने अगर पटवार अगर बैठा है तो कुछ लोगों की वजह तो बैठा है कि मिठू जड़ा है फिल्म दे विच नहीं है, तो उसने सीन चुक है विच पा के फिल्म रिलीज की थी, बड़ी बड़ी जाती मेरे ने तस्वीर ला दी, तुसी तुसी गुजर खान दे विच कुछ ऐसे बंदे जिहड़े फिल्मा रिलीज करदे सन उन्हां दे तुसां छापे भी पवाए कि तुसां ने जिहड़े ना, मैं ना ना लैना चाहना वा गुजर खान दे कुछ ऐसे लोगों सन, गुजर खान ही जाके तुसी थाने जाके दरख्वास्तां दित्तियां कि इन्हां ने मेरे सीन चुक, दरख्वास्त कर छड़ मैंने दित्ती, मैं सिर्फ टोक राई सी हां, मतलब तुसां तेरे कल दबाया थोड़ा दबा दित्ता दी, गंदी जी वटा मारो छिड़ा अपने ते पैनिया ने, मतलब मैं दरख्वास्त नहीं दित्ती जी, मैनूं सिर्फ क्या सी यार इंसान बनो जी जी आ जाओ जी जी। इसी वजह तो मैं कहना पैना कि जड़ी फिल्म साड़ी फिल्म तक हर बंदे की डिमांड होनी सी कि मिठू होएगा तो फिल्म देख लेगी, क्योंकि अल्लाह ताला ने एक ऐसा रंग तुम देता सी कि जिस रंग दे भी तुसी आने से अलहमदुल्ला तुसी छा जाते, लोग पब्लिक की डिमांड सी, पब्लिक की डिमांड सी मिठू, पब्लिक की डिमांड सी, लोगों की मजबूरी बन गया सी, ठीक है? इस वजह तो तुसी हर फिल्म मेरी फिल्म में नहीं, तुसी माशाल्लाह अगर 10,000 फिल्म बनिया तो मैं कहना कि तुसा उन्होंने तकरीबन उन्होंने बेचना फिल्म अलहमदुल्ला, क्योंकि अल्लाह ने मिठू लोगों की मिठू चाहते थे, बच्चों की मिठू चाहते थी, वड्या लोगों की पठवार के लोगों की किता है, पठवार ने बड़ी इंडिया तक सारी फिल्म गई, बस ये सब तुम्हारा कर्म है आगा कि बात आता है बनी हुई है, वो किसी की नसीब न बरकत पै जानी है अबे दे नसीब नाल बरकत पै गई है, अबे तू मराद इफ्तिखार ठाकर साहब जी जी उन्हां दी वजह नाल बरकत पै गई, या उन्होंने मोहब्बत सी साडी बहुत ज्यादा, उन्होंने शफकत आप भी साढ़े सिर पर सी, शायद उसकी वजह नाल अल्लाह ही बेहतर जानता है कि है ते कि नहीं, लेकिन वो भी साड़ी हर फिल्म में होन जे वो मसरूफ तरीन आर्टिस्ट ना होते थे, क्योंकि लाहौर भी जाना बाहर भी जाना बड़े तरीन आर्टिस्ट, ठीक है तुम बड़े माशाल्लाह इस फिल्म इस फील्ड आए हो, बड़ी बलूंगड़े टैप्स हो जी जी, जवानी का भी जोर से माशाल्लाह है, बाल बच्चेदारी थोड़ी है शादी चाहू जी जी,
पठवारी फिल्मां दा दौर सी ना जदों पठवार पीक होता सी जिस तरह पीटीवी वन सेंटर सी बेशक उसे ड्रामा जदों भी कोई ड्रामा आंदा सी ना तां लोकां गी इंतजार हुंदा सी कि मंगल वाले दिहाड़े ਇਹ ਡਰਾਮਾ ਲੱਗਦੀ ਤੁਹਾਡੇ ਯਾਦ ਹੋਣੇ ਸੀ ਟਾਈਮ ਯਾਦ ਹੋਣੇ ਸੀ ਲੋਟ ਬੰਦ ਹੋ ਜਾਣੇ ਸੀ ਦੁਕਾਨਾਂ ਬੰਦ ਹੋ ਜਾਣੇ ਸੀ ਜੀ ਜੀ ਲੋਟ ਇੰਡੀਅਨ ਫਿਲਮ ਤੇ ਪੀਟੀਵੀ ਦਾ ਡਰਾਮਾ ਹਾਂ ਭਰਾ ਹੋਣਾ ਸੀ ਇਹ ਹੀ ਦੌਰ ਅਲਹਮਦੁਲਿਲਾ ਅੱਲਾਹ ਤਾਲਾ ਨੇ ਅਸਾਂ ਕੀ ਦਿੱਤਾ ਸੀ ਪਟਵਾਰ ਵਿੱਚ ਬੇਸ਼ੱਕ ਜਦੋਂ ਫਿਲਮ ਸਾਡੀ ਮੰਗਲ ਆ ਰਿਲੀਜ਼ ਹੋ ਰਹੀ ਜੀ ਜੁਮੇ ਰਿਲੀਜ਼ ਹੋ ਰਹੀ ਜੀ ਇਹ ਫਿਲਮ ਮਿੱਠੂ ਦੀ ਫਿਲਮ ਆ ਰਹੀ ਜੀ ਇਹਦੀ ਫਿਲਮ ਆ ਰਹੀ ਲੋਕਾਂ ਦੇ ਇੰਤਜ਼ਾਰ ਹੋਣਾ ਸੀ ਕਿ ਅੱਜ ਫਿਲਮ ਰਿਲੀਜ਼ ਹੋ ਸੀ ਸੀਡੀਆਂ ਆ ਕਿੰਨੀਆਂ ਠੀਕ ਹੈ ਡੀਵੀਡੀ ਕਿੰਨੀ ਇਹ ਇੱਕ ਅੱਲਾਹ ਤਾਲਾ ਨੇ ਸਾਡੇ ਇੱਕ ਮੌਕਾ ਦਿੱਤਾ ਸੀ ਜਿਹੜਾ ਅਸਾਂ ਮੌਕਾ ਆਪੋ ਗਵਾ ਸਕਦੇ ਹਾਂ ਵਿੱਚ ਕੁਝ ਹੀ ਅਜੇ ਲੋਕ ਆ ਗਏ ਸਨ ਜਿਨ੍ਹਾਂ ਦੀ ਵਜ੍ਹਾ ਤੋਂ ਕੰਮ ਖਰਾਬ ਹੋਇਆ ਬਿਲਕੁਲ ਉਸ ਤੋਂ ਬਾਅਦ ਅਸਾਂ ਨਾ ਜਿਹੜਾ ਯੂਟਿਊਬ ਉੱਪਰ ਕੰਮ ਆਇਆ ਸਾਰਾ ਠੀਕ ਹੈ ਇਸ ਦੇ ਵਿੱਚ ਉਸਦੇ ਵਿੱਚ ਫਰਕ ਗਫਾਰ ਸਾਹਿਬ ਇਹ ਹੈ ਕਿ ਉਹ ਇੱਕ ਪੀਕ ਕੰਮ ਸੀ ਇੰਤਜ਼ਾਰ ਸੀ ਲੋਕਾਂ ਦੀ ਇਸ ਵਿੱਚ ਚੈਨਲ ਮਾਸ਼ਾਅੱਲਾ ਬਹੁਤ ਜ਼ਿਆਦਾ ਬਣ ਗਏ ਲੋਕਾਂ ਦੇ ਬੇਸ਼ੁਮਾਰ ਹਰ ਬੰਦਾ ਜਿਹੜਾ ਨਾ ਚੈਨਲਾਂ ਉੱਪਰ ਜੀ ਡਰਾਮਾ ਕਰ ਰਿਹਾ ਜੀ ਹਰ ਬੰਦਾ ਬਣਾ ਰਿਹਾ ਯੂਟਿਊਬ ਉੱਪਰ ਇਹ ਤਾਂ ਅੱਲਾਹ ਦਾ ਬੜਾ ਸ਼ੁਕਰ ਹੈ ਕਿ ਇਹ ਕੰਮ ਜਿਹੜਾ ਸਿਰੀ ਦਾ ਖਤਮ ਹੋਇਆ ਹੈ ਲੇਕਿਨ ਕੰਮ ਨਹੀਂ ਖਤਮ ਹੋਇਆ ਕੰਮ ਨਹੀਂ ਖਤਮ ਗੱਲ ਹੋਈ ਕਿ ਬੰਦਾ ਇੱਧਰ ਤੋਂ ਉੱਧਰ ਚਲਾ ਜਾਣਾ ਉੱਧਰ ਉੱਧਰ ਚਲਾ ਜਾਣਾ ਬਿਮਾਰ ਹੋ ਜਾਣਾ ਐਕਸੀਡੈਂਟ ਹੋ ਜਾਣਾ ਉੱਧਰ ਹੋ ਜਾਣਾ ਲੇਕਿਨ ਰਿਸਕ ਉਸਨੂੰ ਫਿਰ ਵੀ ਮਿਲਣਾ ਹਾਂ ਹਾਂ ਸਿਰੀ ਦਾ ਕੰਮ ਖਤਮ ਹੋ ਗਿਆ ਜੀ ਜੀ ਯੂਟਿਊਬ ਦੇ ਤੜਾ ਤੜ ਚੈਨਲ ਖੁੱਲ ਗਏ ਨੇ ਅਲਹਮਦੁਲਿਲਾ ਕਈ ਲੋਕਾਂ ਨੇ ਖੁਸ਼ੀ ਦਾ ਇਜ਼ਹਾਰ ਵੀ ਕੀਤਾ ਕਿ ਸ਼ੁਕਰ ਸਿੱਧੀ ਖਤਮ ਹੋਈ ਹੈ ਕਈਆਂ ਲੋਕਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਕਿ ਸ਼ੁਕਰ ਯੂਟਿਊਬ ਚੈਨਲ ਸ਼ੁਰੂ ਹੋਏ ਨੇ ਯਾਰ ਸਾਰਿਆਂ ਦਾ ਨਿਜ਼ਾਮ ਚੱਲ ਰਿਹਾ ਹੈ ਤੁਸੀਂ ਮੈਨੂੰ ਗੱਲ ਬੜੀ ਪਸੰਦ ਆਈ ਸੀ ਤੁਸੀਂ ਚੈਨਲ ਉੱਪਰ ਪਟਵਾਰ ਡਿਜੀ ਚੈਨਲ ਸੀ ਉਸ ਉੱਪਰ ਤੁਸੀਂ ਇੰਟਰਵਿਊ ਦਿੱਤਾ ਸੀ ਤੁਸੀਂ ਉੱਥੇ ਗੱਲ ਕੀਤੀ ਸੀ ਕਿ ਫਿਲਮਾਂ ਬਣਨੀਆਂ ਯੂਟਿਊਬ ਉੱਪਰ ਜੀ ਲੇਕਿਨ ਇਸਦਾ ਮਕਸਦ ਇਹ ਨਹੀਂ ਕਿ ਤੁਸੀਂ ਸਕ੍ਰਿਪਟ ਨਾ ਘਿਨੋ ਤੁਸੀਂ ਵਨ ਗੋਜ ਲੌਂਗ ਸ਼ਾਟ ਲਓ ਤੁਹਾਨੂੰ ਐਕਸਪ੍ਰੈਸ਼ਨ ਦਾ ਪਤਾ ਹੋਵੇ ਨਾ ਤੁਸੀਂ ਕਿਸੇ ਚੀਜ਼ ਦਾ ਪਤਾ ਹੋਣਾ ਜਿਹਨੇ ਕਟਿੰਗ ਜ਼ਰੂਰੀ ਹੁੰਦੀ ਹੈ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰੋ ਇਸ ਕੰਮ ਕੀ ਵੀ ਅਥੂ ਨਾ ਕੱਢੋ ਹਾਂ ਬਿਲਕੁਲ ਸਹੀ ਗੱਲ ਹੈ ਲੇਕਿਨ ਹਰ ਚੈਨਲ ਤੇ ਕਹਿੰਦਾ ਖਾਸ ਪਠਵਾਰ ਤੇ ਕਹਿੰਦਾ ਮਤਲਬ ਕਿ ਪਠਵਾਰ ਡਿਜੀਟਲ ਤੇ ਕਹਿੰਦਾ ਪਠਵਾਰ ਗੋਲਡ ਤੇ ਕਹਿੰਦਾ ਜੀ ਜੀ ਵਾਈਸ ਆ ਪਠਵਾਰ ਤੇ ਮੈਂ ਕਹਿੰਦਾ ਹਰ ਚੈਨਲ ਤੇ ਮੈਂ ਗੱਲ ਕਰਨਾ ਜੀ ਜੀ ਕਿਹੜਾ ਇਹ ਵੀ ਕੰਮ ਹੈ ਸਹੀ ਗੱਲ ਇਹ ਨਹੀਂ ਕਿ ਤੁਸੀਂ 6 ਬੰਦੇ ਬਿਠਾ ਕੇ ਤੇ ਸਾਰੇ ਨੇ ਆਡਾ ਦਾ ਆਡਾ ਦਾ ਆਡਾ ਦਾ ਆਡਾ ਦਾ ਆਡਾ ਦਾ ਨਾ ਕਿਸੇ ਦੀ ਗੱਲ ਸਮਝ ਆਉਂਦੀ ਨਾ ਕਿਸੇ ਦੀ ਸ਼ੁਕਰ ਨਜ਼ਰ ਆਉਂਦੀ ਨਾ ਕੋਈ ਬਾਤ ਸਮਝ ਆਉਂਦੀ ਤਾਂ ਉਹ ਫਿਰ ਕਹਿੰਦੇ ਜੀ ਸਾਨੂੰ ਸਬਸਕ੍ਰਾਈਬ ਕਿਉਂ ਨਹੀਂ ਹੋਏ ਸਾਨੂੰ ਸ਼ੇਅਰਸ ਕਿਉਂ ਨਹੀਂ ਮਿਲੇ ਉਹ ਕੋਈ ਧੱਕਾ ਘੱਟੋ ਕੋਈ ਕਲੋਜ਼ ਲੱਗੇਗਾ ਕਿਸੇ ਨੂੰ ਪਸੰਦ ਆਏਗਾ ਕੋਈ ਗੱਲ ਪਸੰਦ ਆਏਗੀ ਤਾਂ ਜਾ ਕੇ ਸ਼ੇਅਰ ਬੰਦਾ ਸਬਸਕ੍ਰਾਈਬ ਕਰਨਾ ਨਾ ਐਵੇਂ ਨਹੀਂ ਨਾ ਖਾਲਾ ਜੀ ਦਾ ਘਾਟ ਨਹੀਂ ਵੀ ਕੰਮ ਹੈ ਬਿਲਕੁਲ ਬਕਾਇਦਾ ਇਹ ਕੰਮ ਹੈ ਬਿਲਕੁਲ ਇਸ 'ਤੇ ਵੱਡੀਆਂ ਵੱਡੀਆਂ ਫਿਲਮਾਂ ਵੀ ਚੱਲੀਆਂ ਨੇ ਇਸ 'ਤੇ ਇੰਡੀਅਨ ਸ਼ੋਅ ਵੀ ਚੱਲਣੇ ਨੇ ਇਸ 'ਤੇ ਪਾਕਿਸਤਾਨੀ ਸ਼ੋਅ ਵੀ ਚੱਲਣੇ ਨੇ ਤਾਂ ਇਹ ਬਕਾਇਦਾ ਕੰਮ ਹੈ ਬਿਲਕੁਲ ਕੰਮ ਨੂੰ ਕੰਮ ਸਮਝ ਕੇ ਕਰਨਗੇ ਤਾਂ ਇਨਸ਼ਾਅੱਲਾ ਰਿਸਕ ਵੀ ਬਰਕਤ ਪੈਸੀ ਨੇਕ ਤੇ ਵੀ ਲੱਗਣ ਹੋਰ ਕੋਈ ਤੁਸੀਂ ਇਨਸ਼ਾਅੱਲਾ ਕੋ ਹੋਰ ਮੈਂ ਸਰ ਇਹੀ ਆਪਣੇ ਨਜ਼ਰੀ ਮੈਂ ਗੱਲ ਤੁਹਾਡੇ ਤੇ ਸਵਾਲ ਕਰਨ ਲੱਗਾ ਸਾਂ ਦੇਖੀ ਤੁਸੀਂ ਮੈਨੂੰ ਟਰਨ ਦੇ ਦਿੱਤਾ ਜੀ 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 ਤੁਸੀਂ ਬਲੂੰਗੜੇ ਚ ਸਵੀਡੀ ਜਾਇਸ ਹੋ ਫਿਰਨੇ ਟੁਰਨੇ ਸੋ ਸ਼ਾਦੀ ਸ਼ੁਦੀ ਤੁਸੀਂ ਕੀਤੀ ਲੱਜ ਤੁਸੀਂ ਕਿਸ਼ਮਿਸ਼ ਦਾ ਕੁਝ ਚੱਕ ਨਹੀਂ ਦੇਖੋ ਨਾ ਮਤਲਬ ਕਿਉਂਕਿ ਐਸੀ ਗੱਲ ਤੇ ਦੇਖੋ ਆ ਦੇਖੋ ਉਹ ਗੱਲ ਦੱਬੀ ਰਹੇ ਤੇ ਠੀਕ ਹੈ ਤਾਂ ਸਮਝ ਜਾ ਕੇ ਉਸ ਇਕਲੀ ਗੱਲ ਦੱਬੀ ਦੱਬੀ ਗੱਲ ਪਟ ਕੇ ਬਾਹਰ ਆ ਜੇ ਬੜਾ ਰੋਣਾ ਹੋ ਜਾਂਦਾ ਪਤਾ ਕਿ ਹੁਣ ਸਿਲਸਿਲੇ ਹੋਰ ਹੋ ਗਏ ਆ ਸਹੀ ਹੈ ਦੇਖੋ ਉਮਰ ਦਾ ਇਤਕਾਜ਼ਾ ਹੋ ਜਾਂਦਾ ਪਤਾ ਕੁਝ ਦੋਸਤੀਆਂ ਯਾਰੀਆਂ ਪਾਲਦਾ ਉਹ ਵੀ ਪਾਲਦਾ ਵੀ ਕਰਦਾ ਜੀ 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 ਮਾਸ਼ਾਅੱਲਾ ਹੁਣ ਤੁਸੀਂ ਬਾਲ ਬਚਕਾਰੀ ਹੈ ਜੀ ਜੀ ਬਿਲਕੁਲ ਨੈਕਸਟ ਤੁਸੀਂ ਕਿ ਸੋਚ ਰਹੇ ਕੋਈ ਵੱਡੀ ਫਿਲਮ ਬਣਾਉਣ ਦੇ ਚੱਕਰ ਹੀ ਜਾਂ ਕੋਈ ਤੁਸੀਂ ਮਾਸ਼ਾਅੱਲਾ ਸ਼ਬਕਰ ਚੀਮਾ ਸਾਹਿਬ ਨਾਲ ਵੀ ਕੰਮ ਕੀਤਾ ਆ ਜੀ ਜੀ ਉਹਨਾਂ ਨਾਲ ਉਹਨਾਂ ਨੇ ਤੁਹਾਡੀ ਡਾਇਰੈਕਸ਼ਨ 'ਚ ਕੰਮ ਕੀਤਾ ਮੇਰਾ ਜੀ ਜੀ ਬਿਲਕੁਲ ਇਹ ਵੀ ਬੜੇ ਇਜ਼ਾਜ਼ ਦੀ ਗੱਲ ਹੈ ਮੇਰਾ ਇਜ਼ਾਜ਼ ਦੀ ਗੱਲ ਬਿਲਕੁਲ ਸਹੀ ਗੱਲ ਹੈ ਤੇ ਉਹਨਾਂ ਨੂੰ ਤੁਸੀਂ ਕਿਹਦਾ ਪਾਇਆ ਜਾਂ ਉਹਨਾਂ ਦੀ ਫਿਲਮ ਨੂੰ ਕਿਹਦਾ ਲੱਗਾ ਜਾਂ ਕੋਈ ਹੋਰ ਵੱਡੀ ਫਿਲਮ ਬਣਾਉਣ ਦੇ ਚੱਕਰ ਹੀ ਹੈ ਉਹ ਜਾਂ ਕਿ ਨਹੀਂ ਸਰ ਉਹ ਮੈਂ ਜਦੋਂ ਇੱਕ ਫਿਲਮ ਕੀਤੀ ਸੀ ਜਿਸ ਤੁਸੀਂ ਉਸ ਫਿਲਮ ਵਿੱਚ ਤੁਸੀਂ ਵੀ ਕੰਮ ਕੀਤਾ ਚੀਮਾ ਸਾਹਿਬ ਦੀ ਫਿਲਮ ਦੇ ਵਿੱਚ ਰਾਜੇ ਬਾਦਸ਼ਾਹ ਫਿਲਮ ਸੀ ਜਦੋਂ ਮੈਂ ਚੀਮਾ ਸਾਹਿਬ ਦੀ ਕਾਸਟ ਕੀਤਾ ਤਾਂ ਉਹਨਾਂ ਨੂੰ ਮੈਂ ਕਿਹਾ ਜੀ ਮੈਨੂੰ 5 ਦਿਨ ਤੁਹਾਡੇ ਚਾਹੀਦੇ ਆ ਤੇ ਜਦੋਂ ਉਹਨਾਂ ਨੇ ਇੱਕ ਦਿਨ ਉਹਨਾਂ ਨਾਲ ਪੂਰਾ ਲਿਆ ਤਾਂ ਇੱਕ ਦਿਨ 'ਚ ਉਹਨਾਂ ਨੇ ਇੱਕ ਸੀਨ ਕੀਤਾ ਇੱਕ ਦਿਨ 'ਚ ਇਸ ਦੀ ਵਜ੍ਹਾ ਇਹ ਸੀ ਕਿ ਉਹਨਾਂ ਦੀ ਪਟਵਾਰੀ ਨਹੀਂ ਹੱਸਣੀ ਸੀ ਉਹ ਅਗਰ ਉਸਾਂ ਉਹਨਾਂ ਕਹਿੰਦੇ ਸਨ ਕਿ ਤੁਸੀਂ ਉਹ ਕਹਿੰਦੇ ਨਹੀਂ ਮੇਕੀ ਇੱਕ ਲਫ਼ਜ਼ ਦੱਸੋ ਤੁਸੀਂ ਮੈਂ ਮਾੜੀ ਪਹਿਲੀ ਫਿਲਮ ਹੈ ਤੇ ਮੈਂ ਚਾਹਣਾ ਕਿ ਲੱਗੇ ਕਿ ਮੈਂ ਪਟਵਾਰੀ ਬਣਾ ਉਹਨਾਂ ਨੇ ਉਸਦੀ ਜੋੜ ਤੋੜ ਕਰ ਦਿੱਤਾ ਵੱਡੇ ਲੋਕ ਉਹਨਾਂ ਨੇ ਸੀ ਗੱਲ ਕੀਤੀ ਲੇਕਿਨ ਸਾਨੂੰ ਜਿਹੜੇ ਕਾਸਟ ਕਰਨ ਦੇ ਬੰਦੇ ਨੇ ਇਹ ਫਲੈਵਰ ਦੂਰ ਨਾ ਮੰਨੀ ਜਿਹੜਾ ਉਹਨੂੰ ਕੋਈ ਪਠਵਾਰੀ ਨਹੀਂ ਆਉਣੀ ਸੀ ਕਿਉਂ ਉਹਨਾਂ ਕੋਲ ਬੁਲਾਉਣੀ ਅੱਲਾਹ ਅਕਬਰ ਉਹਨਾਂ ਨਹੀਂ ਆਉਣੀ ਹੋਰ ਬੰਦਾ ਤੁਸੀਂ ਕਾਸਟ ਕਰੋ ਨਾ ਬਿਲਕੁਲ ਉਹਨਾਂ ਨੂੰ ਕਿ ਕੋਈ ਅਸੀਂ ਮੰਨ ਚੰਦ ਸਾਹਿਬ ਨੇ ਕਾਸਟ ਕਈ ਫਿਲਮਾਂ 'ਚ ਕੀਤਾ ਜੀ ਜੀ ਲੇਕਿਨ ਚੰਦ ਸਾਹਿਬ ਨੇ ਅਸੀਂ ਪਠਵਾਰੀ ਬੋਲੀ ਆ ਗਏ ਬਿਲਕੁਲ ਉਹ ਮੈਨੂੰ ਇੱਕ ਵਾਰੀ ਉਹਨਾਂ ਕੀ ਦੱਸਣਾ ਸਾ ਫਰ ਫਰ ਬੁੱਕ ਨਹੀਂ ਸੀ ਉਹਨਾਂ ਨੂੰ ਕੋਈ ਟੈਨਸ਼ਨ ਕੋਈ ਐਸਾ ਨਹੀਂ ਦੀ ਮਤਲਬ ਕਿ ਉਹਨਾਂ ਨੂੰ ਐਜ਼ ਏ ਕਾਮੇਡੀਅਨ ਕਾਸਟ ਕੀਤਾ ਸੀ ਉਹਨਾਂ ਨੇ ਜੀ ਜੀ ਤੇ ਇਸ ਵਾਸਤੇ ਇਹ ਪੰਗੇਬਾਜ਼ੀ ਕਰਨੀ ਹੈ ਕਿ ਫਰਾਨੇ ਨੂੰ ਡੈਮੇਜ ਕਰਨੇ ਫਰਾਨੇ ਨੂੰ ਰੱਖ ਲੈਣਾ ਫਰਾਨੇ ਡੈਮੇਜ ਕਰਨੇ ਫਰਾਨੇ ਨੂੰ ਰੱਖ ਲਈਏ ਇਹ ਨਹੀਂ ਸੋਚ ਸੋਚਣੇ ਇਹ ਸੋਚ
ਬੜੀਆਂ ਹੀ ਬਰਕਤਾਂ ਹੋਣੀਆਂ ਉਹ ਦੂਸਰੇ ਬੰਦੇ ਨੂੰ ਤਾਂ ਰੱਖਣ ਕਿਸੇ ਨੂੰ ਡੈਮੇਜ ਕਰੀਏ ਜੀ ਜੀ ਬਿਲਕੁਲ ਸਹੀ ਸਾਨੂੰ ਸਭ ਨਜ਼ਰ ਆ ਰਹੇ ਹੋ ਅੱਲਾਹ ਤਾਲਾ ਨੇ ਸਾਨੂੰ ਅਕਲ ਵੀ ਦਿੱਤੀ ਜ਼ਿੰਦਗੀ ਕੋ ਸਾਥ ਛੱਡੀ ਹੈ ਮੇਰੇ ਅੱਲਾਹ ਨੇ ਮੈਨੂੰ ਫਿਰ ਵੀ ਐਸਾ ਰੱਖਿਆ ਹੈ ਵਾਹ ਵਾਹ ਸੁਭਾਨ ਅੱਲਾਹ ਕੰਮ ਹੋ ਗਿਆ ਸੁਭਾਨ ਅੱਲਾਹ ਮੈਂ ਤੁਸਾਨੇ ਚੈਨਲ ਨੇ ਤਫੈਲ ਨਾਲ ਇੱਕ ਗੱਲ ਕਰਨਾ ਚਾਹਾਂ ਮਸਲ ਜਿਹੜਾ ਮੇਰਾ ਚੈਨਲ ਨਾਮ ਹੀ ਲੈ ਲੈ ਸ਼ਹਜ਼ਾਦਾ ਗਫਾਰ ਵਿਦ ਲਾਈਵ ਲਾਈਵ ਵਿਦ ਸ਼ਹਜ਼ਾਦਾ ਲਾਈਵ ਵਿਦ ਸ਼ਹਜ਼ਾਦਾ ਗਫਾਰ ਮੈਂ ਕਹਿੰਦਾ ਗਫਾਰ ਸਾਹਿਬ ਕਿ ਮਾਸ਼ਾਅੱਲਾ ਤੁਸਾਂ ਨੇ ਬੜਾ ਅੱਛਾ ਚੈਨਲ ਹੈ ਲਾਈਵ ਵਿਦ ਸ਼ਹਜ਼ਾਦਾ ਗਫਾਰ ਔਰ ਇਸ ਨੇ ਪਰ ਬੜੇ ਬੜੇ ਤੁਸਾਂ ਵੱਡੇ ਸਟਾਰਾਂ ਨਾਲ ਮਾਸ਼ਾਅੱਲਾ ਇੰਟਰਵਿਊ ਕੀਤਾ ਅਬੇ ਦਾ ਇੰਟਰਵਿਊ ਹੈ ਠਾਕਾ ਸਾਹਿਬ ਜੀ ਬਿਲਕੁਲ ਤੇ ਉਸ ਦੇ ਵਿੱਚ ਮੈਂ ਇਹ ਆਖਾਂ ਕਿ ਮਾਸ਼ਾਅੱਲਾ ਗਫਾਰ ਸਾਹਿਬ ਇੱਕ ਅਲਹਮਦੁਲਿਲਾ ਸਾਡੇ ਪਾਕਿਸਤਾਨ ਨਾਲ ਸਰਮਾਇਆ ਔਰ ਇਹਨਾਂ ਨੇ ਮਾਸ਼ਾਅੱਲਾ ਫਿਤਹ ਪਠਵਾਰ ਕੀ ਬਿਲਕੁਲ ਜਿਹੜਾ ਅਲਹਮਦੁਲਿਲਾ ਇਹਨਾਂ ਨੇ ਪੀਕ ਉੱਤੇ ਰੱਖਿਆ ਹੋਇਆ ਅੱਲਾਹ ਤਾਲਾ ਇਹਨਾਂ ਦੀ ਜ਼ਿੰਦਗੀ ਸਿਹਤ ਦੇ ਇਸੇ ਤਰ੍ਹਾਂ ਹੀ ਵਸਦੇ ਰਹਿਣ ਗਫਾਰ ਸਾਹਿਬ ਔਰ ਮਾਸ਼ਾਅੱਲਾ ਪਠਵਾਰ ਦੇ ਬੜੇ ਲੋਕਾਂ ਬੜੇ ਜੂਨੀਅਰ ਲੋਕਾਂ ਬੜੇ ਸੀਨੀਅਰ ਲੋਕਾਂ ਨਾਲ ਇਹਨਾਂ ਨੇ ਕੰਮ ਕੀਤਾ ਔਰ ਇਹਨਾਂ ਨੇ ਮੁਹੱਬਤ ਪਾਈ ਹੈ ਜੂਨੀਅਰ ਕੀ ਵੀ ਇਹਨਾਂ ਨੇ ਆਪਣੇ ਨਾਲ ਖਿਲਾਰਿਆ ਤਾਂ ਇਹ ਨਹੀਂ ਦਿੱਤਾ ਦੱਸਿਆ ਨੇ ਕਿ ਜਾਣੇ ਜੂਨੀਅਰ ਹੈ ਮੈਂ ਵਾਹਿਦ ਬੰਦਾ ਮੈਂ ਛੋਟਾ ਜਿਹਾ ਮੈਂ ਇਹਨਾਂ ਕੋਲ ਆਇਆ ਅਲਹਮਦੁਲਿਲਾ ਇਹਨਾਂ ਕੋਲ ਮਾਰਾਂ ਵੀ ਖਾਧੀਆਂ ਇਹਨਾਂ ਕੋਲੋਂ ਅਸਾਂ ਇਹਨਾਂ ਕੋਲ ਸਿੱਖਿਆ ਵੀ ਬਹੁਤ ਕੁਝ ਹੈ ਔਰ ਅੱਜ ਅਲਹਮਦੁਲਿਲਾ ਇਸ ਜਗ੍ਹਾ 'ਤੇ ਬੈਠੇ ਹੋਏ ਹਾਂ ਔਰ ਮੇਕੀ ਉਹ ਮੈਂ ਆਹ ਨਾ ਕਿ ਮੇਰੇ ਅਹਿਸਾਸ ਨਹੀਂ ਮਾੜਿਆ ਇਸ ਗੱਲ ਹੈ ਕਿ ਇਤਨਾ ਬੜਾ ਸੁਪਰ ਸਟਾਰ ਅਲਹਮਦੁਲਿਲਾ ਔਰ ਇਹਨਾਂ ਮਾੜੇ ਜਿਹੜਾ ਨਾ ਮਾੜਾ ਇੰਟਰਵਿਊ ਕਿੰਨੇ ਪਏ ਔਰ ਮੇਕੀ ਇਤਨਾ ਪਿਆਰ ਇੱਜ਼ਤ ਮਿਲੀ ਔਰ ਮੈਂ ਵਾਹਿਦ ਬੰਦਾ ਹਾਂ ਕਿ ਮੈਂ ਇਹਨਾਂ ਨਾਲ ਦੁਬਈ ਨਾਲ ਟੂਰ ਕੀਤਾ ਅਲਹਮਦੁਲਿਲਾ ਕਮਯਾਬ ਸੁਪਰ ਕਮਯਾਬ ਔਰ ਦੂਸਰਾ ਇੰਗਲੈਂਡ ਦਾ ਟੂਰ ਹੋਇਆ ਅਲਹਮਦੁਲਿਲਾ ਇਹਨਾਂ ਨਾਲ ਕੀਤਾ ਔਰ ਸਭ ਤੋਂ ਵੱਡੀ ਗੱਲ ਹੈ ਇੰਗਲੈਂਡ ਦੇ ਵਿੱਚ ਪਹਿਲਾ ਰਿਕਾਰਡ ਸ਼ਹਜ਼ਾਦਾ ਗਫਾਰ ਸਾਹਿਬ ਨੇ ਲਾਇਆ 19 ਸ਼ੋਅ ਕੀਤੇ ਨੇ ਇਹਨਾਂ ਨੇ ਜਿਸ ਜਗ੍ਹਾ 'ਤੇ ਇੱਕ ਸ਼ੋਅ ਕਰਦੇ ਤਾਂ ਉੱਥੇ ਦੁਬਾਰਾ ਵੀ ਸ਼ੋਅ ਅਲਹਮਦੁਲਿਲਾ ਗਫਾਰ ਸਾਹਿਬ ਦੀ ਵਜ੍ਹਾ ਤੋਂ ਜੀ ਠੀਕ ਹੈ ਜੀ ਨਾ ਬਹੁਤ ਸ਼ੁਕਰੀਆ ਜੀ ਬੜੀ ਤੁਸੀਂ ਜ਼ਿਆਦਾ ਤਾਰੀਫ ਕਰ ਦਿੰਦੇ ਹੋ ਸਭ ਅੱਲਾਹ ਦੀ ਦੇਣ ਹੁੰਦੀ ਹੈ ਇਹ ਥੇ ਜੀ ਮਾਰੇ ਸਾਥ ਸ਼ਹਜ਼ਾਦ ਪੱਪੂ ਸਾਹਿਬ ਸ਼ਹਜ਼ਾਦ ਪੱਪੂ ਇਨਕਾ ਨਾਮ ਇਸ ਲਈ ਹੈ ਕਿ ਸ਼ਹਜ਼ਾਦ ਸਮਰਾਟ ਪੱਪੂ ਸਮਰਾਟ ਪੱਪੂ ਸਮਰਾਟ ਸਾਹਿਬ ਕੇ ਇਹ ਸ਼ਾਗਿਰਦ ਵੀ ਹੈ ਮਾਸ਼ਾ ਅੱਲਾਹ ਅੱਲਾਹ ਉਹਨੇ ਜਿੰਨਾ ਨਸੀਬ ਕਰੇ ਜ਼ਿੰਦਗੀ ਅੱਲਾਹ ਜ਼ਿੰਦਗੀ ਦੇ ਉਹਨੇ ਮੈਂ ਦੂਸਰੇ ਸਮਝ ਰਿਹਾ ਅੱਲਾਹ ਜ਼ਿੰਦਗੀ ਦੇ ਉਹਨੇ ਤੋ ਇਹ ਇਹਨਾਂ ਨੇ ਟਾਈਮ ਦਿਆ ਹਮੇਂ ਬਹੁਤ ਸ਼ੁਕਰੀਆ ਫਿਲਮੋਂ ਕਾ ਡਾਇਰੈਕਟਰ ਵੀ ਬਣਾਇਆ ਫਿਲਮ ਮੈਂ ਸਭ ਜ਼ਿਆਦਾ ਕੰਮ ਵੀ ਕੀਆ ਹੈ ਟੂਰ ਵੀ ਕੀਆ ਸਾਰਾ ਕੀ ਸਾਰਾ ਕੁਝ ਕੀਆ ਹੈ ਮੈਨ ਆਫ ਦੀ ਮੈਚ ਵੀ ਰਹਾ ਲੇਕਿਨ ਹਮਾਰਾ ਇਹ ਬੱਚਾ ਹੀ ਰਹਾ ਹੈ ਅਲਹਮਦੁਲਿਲਾ ਕੁਛ ਵੀ ਕਰਕੇ ਨਾ ਹਮਾਰਾ ਇਹ ਬੱਚੇ ਡਾਂਟ ਵੀ ਖਾਈ ਹੈ ਡਾਂਟ ਸਹੀ ਵੀ ਹੈ ਤਫੜ ਵੀ ਖਾਏ ਹੈ ਲੇਕਿਨ ਹਮਸੇ ਇਹ ਦੂਰ ਨਹੀਂ ਹੋਇਆ ਅਲਹਮਦੁਲਿਲਾ ਇਸ ਲਈ ਇਹ ਮਾਰੇ ਸਾਥ ਹੈ ਤੋ ਕੋਈ ਸਾਥ ਸਭ ਕੋਈ ਅੱਛਾ ਜਿਹਾ ਇੱਕ ਮੈਸੇਜ ਛੋਟਾ ਸਾ ਮੈਸੇਜ ਹੋ ਤੋ ਮੇਰੀ ਵਿਵਰਸ ਕੇ ਲਈ ਦੇ ਦੇ ਉਸਕੇ ਬਾਅਦ ਹਮ ਵਿਵਰ ਸੇ ਇਜਾਜ਼ਤ ਚਾਹੇਂਗੇ ਮੈਂ ਸਭੇ ਪਹਿਲੇ ਤਾਂ ਇਹੀ ਕਹੂੰਗਾ ਜੀ ਕਿ ਆਪ ਹਮਾਰੇ ਸ਼ਹਜ਼ਾਦਾ ਵਿਦ ਲਾਈਫ ਕੋ ਆਪ ਚੈਨਲ ਕੋ ਆਪ ਲਾਈਵ ਇਸ ਕੋ ਸਬਸਕ੍ਰਾਈਬ ਕਰੇ ਲਾਈਕ ਕਰੇ ਔਰ ਘੰਟੀ ਵਾਲਾ ਬਟਨ ਦਬਾਏ ਔਰ ਇਸ ਮੇਂ ਜਿਤਨੇ ਵੀ ਪ੍ਰੋਗਰਾਮ ਹੋਤੇ ਹੈ ਮਾਸ਼ਾਅੱਲਾ ਅਲਹਮਦੁਲਿਲਾ ਇੱਕ ਅੱਛੇ ਪ੍ਰੋਗਰਾਮ ਹੋਤੇ ਹੈ ਇੰਟਰਵਿਊ ਵੀ ਆਪਕੋ ਮਿਲੇਂਗੇ ਉਹ ਸਾਰੇ ਡਰਾਮੇਜ਼ ਵੀ ਇਨਸ਼ਾਅੱਲਾ ਮਿਲੇਂਗੇ ਆਪ ਲੋਕੋਂ ਸੇ ਯਹੀ ਗੁਜ਼ਾਰਿਸ਼ ਹੈ ਕਿ ਆਪ ਹਮਾਰੇ ਇਸ ਚੈਨਲ ਕੋ ਹਮੇਸ਼ਾ ਦੇਖਤੇ ਰਿਹਾ ਕਰੇਂ ਔਰ ਆਪਣੇ ਮਾਂ ਬਾਪ ਦੀ ਇੱਜ਼ਤ ਕਰੇਂ ਜੋ ਯੰਗਸਟਰ ਜਿਤਨੇ ਵੀ ਹੈ ਆਪਣੇ ਮਾਂ ਬਾਪ ਦੀ ਇੱਜ਼ਤ ਕਰੇਂ ਆਪਣੇ ਭੈਣ ਭਾਈ ਦੀ ਇੱਜ਼ਤ ਕਰੇਂ ਇੱਜ਼ਤ ਕਰੇਂਗੇ ਤਾਂ ਇੱਜ਼ਤ ਮਿਲੇਗੀ ਅਗਰ ਕੋਈ ਸ਼ੋਬਿਜ਼ ਮੈਂ ਆਉਣਾ ਚਾਹਤਾ ਹੈ ਤਾਂ ਉਹ ਪ੍ਰੋਪਰ ਤਰੀਕੇ ਸੇ ਇਸ ਕੀ ਪ੍ਰੋਪਰ ਇੱਕ ਹਿਸਟਰੀ ਹੈ ਇਸ ਕੀ ਕਲਾਸਾਂ ਹੋਤੀ ਹੈ ਬਕਾਇਦਾ ਯਹ ਨਹੀਂ ਕਿ ਹਰ ਬੰਦਾ ਕੋ ਸਿੱਖ ਜਾਤਾ ਹੈ ਆਪ ਆਏ ਅਗਰ ਇੰਡਸਟਰੀ ਮੈਂ ਆਏ ਵੈਲਕਮ ਆਪ ਕਰਦੇ ਹੈ ਲੇਕਿਨ ਜਿਨ ਸੀਨੀਅਰ ਔਰ ਜੂਨੀਅਰ ਕੀ ਆਪ ਇੱਜ਼ਤ ਕਰੇਂਗੇ ਜੈਸੇ ਆਪ ਟੀਚਿੰਗ ਕਰਤੇ ਹੈ ਜਾਂ ਆਪ ਸਟੂਡੈਂਟ ਹੈ ਤਾਂ ਵਹੀ ਸਾਹਿਬ ਇਧਰ ਹੈ ਤੋ ਇਸਕੋ ਆਪ ਇਸ ਤਰ੍ਹਾਂ ਕਰੇਗੇ ਮਾਂ ਬਾਪ ਕੀ ਇੱਜ਼ਤ ਕਰੇਂਗੇ ਭੈਣ ਭਾਈ ਕੀ ਇੱਜ਼ਤ ਕਰੇਂਗੇ ਤਾਂ ਇਨਸ਼ਾਅੱਲਾ ਫਲ ਪਾਏ ਥੈਂਕ ਯੂ ਅਮਾ ਜੀ ਬਹੁਤ ਸ਼ੁਕਰੀਆ ਜੀ ਇਨਸ਼ਾਅੱਲਾ ਨੈਕਸਟ ਕਿਸੇ ਹੋਰ ਐਕਟਰ ਕੇ ਸਾਥ ਕਿਸੇ ਹੋਰ ਫਨਕਾਰ ਕੇ ਸਾਥ ਮੁਲਾਕਾਤ ਹੋਗੀ ਸਬਸਕ੍ਰਾਈਬ ਕਰੇ ਲਾਈਕ ਕਰੇ ਸ਼ੇਅਰ ਕਰੇ ਥੈਂਕ ਯੂ ਮਚ ਪਾਕਿਸਤਾਨ ਜ਼ਿੰਦਾਬਾਦ